गुड इवनिंग स्टूडेंट्स, आज आप करांगे एनालिसिस ऑफ डाटा, तत्थां दा विश्लेषण। तत्थां दे विश्लेषण तो पहला बेटे सानू पता होना जरूरी है कि तत्थ की हुंदे है। तत्थ विच मौजूद कोई घटना, प्रक्रिया, कारक जां गल है जिस विच सच्चाई जरूर हुंदी है ते जिसनू समझा जा सकता है। तत्थ समाज विच बेटे जिन्नियां भी निक्कियां गल्लां, निक्कियां चीजां, छोटी तो छोटी चीज वह तत्थ ही होगी। पर एदी शर्त की है भी किसी चीज नूं आपां तत्थ कदों मंनदे आ जिन्हों आपां वेरीफाई कर सकते होईए। जो आपां नूं कोई भी स्टेटमेंट आके दिंदा है उन्हों आपां तत्थ नहीं मन्नांगे। जे उस गल विच कोई सच्चाई है उदों ही उस चीज नूं आपां तत्थ मन सकते हैं। रिसर्च विच भी असीं कई किस्म के तत्थ इकट्ठे करते हैं। मान लो तुसीं किसी चीज लई रिसर्च करन जाने हो, किसी पिंड च जाने हो, जिन्नियां भी तुहानूं इनफॉर्मेशन उत्थों मिलदियां वह सारियां ही तत्थ विच आउंदियां। ठीक है जी, अगे करांगे आपां डाटा कलैक्शन। डाटा विश्लेषण तो पहला जो बिफोर इहदे स्टैप्स है वह समझने बहुत जरूरी है। तत्थां दा विश्लेषण आपां कदों करांगे जदों अपने कोले तत्थ इकट्ठे होणगे। तत्थ इकट्ठे करन तो भाव है उन्हां सारियां सूचनावां दे इकत्रीकरण तो है जो वक्ख वक्ख प्रणालियां जां विधियां तो प्राप्त हुंदा है। जदों तुसीं कोई भी रिसर्च करदे हो बेटे उहदे लई तुसीं तत्थ इकट्ठे करते हो, डाटा कलैक्ट करते हो, आप जाके उस फील्ड वर्क करते हो। सोशल साइंस वैसे भी आप फील्ड वर्क करते हैं, उस फील्ड ते जाके तत्थ इकट्ठे करते हैं। ठीक है जी, अगे आ गया मैथड्स ऑफ डाटा कलैक्शन। जेडे डाटा कलैक्ट करते हो तुसी केड़े केड़े मैथड्स नाल करते हो ये आप ऑलरेडी कर चुके हैं, इसलिए मैं इस ते बहुत ज्यादा डिटेल नहीं दूंगी। सब तो पहला पॉइंट है पब्लिक डॉक्यूमेंट्स, जिवें कोई भी सरकारी दस्तावेज होंगे है, जिन्नी भी सरकारी कागज हुंदे आ, जां जिन्नियां भी आपां बुक्स पढ़दे आं, जिन्ने भी आपां सेंसिस तो डाटे लैंदे आ, इह सारे पब्लिक डॉक्यूमेंट्स दे अंदर आंदे आ। फिर आ गया बेटे अपना क्वेश्चनेयर, जिहड़े तत्थ आपां प्रश्नावली दे आधार ते भरदे आ। क्वेश्चनेयर आपां कदों भेजदे आ जदों अपने कोले जिहड़ी पापूलेशन है बहुत ज्यादा वड्डी मात्रा विच होवे, जिथे तुसीं आप जाके ना फिल कर सकदे हो। इहदे विच तुसीं की करदे हो, सिर्फ ते सिर्फ पोस्ट करदे हो उहनां नूं जां मेल करदे हो, फिर उह तुहानूं फिल करके वापिस मेल करदे ने। ठीक है जी, अगला हैगा अपना इंटरव्यू शड्यूल। इंटरव्यू शड्यूल विच किवें डाटा कलैक्ट करदे हो, जिहदे विच तुसीं आप फिल करदे हो। इत्थे की हुंदी है इंटरव्यू शड्यूल कितने ज्यादा करते हो, जिथे लोग पढ़े लिखे नहीं होंगे या जिथे पॉपुलेशन घट होंगी है। परसनल डॉक्यूमेंट्स जिमें किसी की हथ लिखित होवे, किसी का परसनल एक्सपीरियंस होवे, किसी का आर्टिकल्स होवे, वह पढ़ के जेडे तत्थ इकट्ठे करते हो वह परसनल डॉक्यूमेंट्स के अंडर आते हैं। सैंपलिंग किमें करते हो, सैंपलिंग थ्रू डाटा भी कलैक्ट करते हैं। जिमें किसी पिंड जाने हो, उत्थे 300 औरतों ने काम कर रहे हो, 300 औरत है, 300 की तुम स्टडी नहीं करोगे, उन्हों लिमिटाइज करना होंगे। आपको कुछ कुछ सैंपल लै लें आप जी सारी पॉपुलेशन रीप्रजेंट करते हो, कहते हैं सैंपलिंग। सैंपलिंग थ्रू आप डाटा कलैक्ट करते हैं। सैंपलिंग बटे आप अगे भी बहुत हाई लैवल से कर चुके हैं, इन जे फरदर पॉइंट्स वह भी आप कर चुके हैं, एक्सप्लेन मैं तुम्हें कर चुकी हाँ। अगे आ गया एक्सपैरीमेंटल मैथड्स, जेडे आप एक्सपैरीमेंट्स करते हैं। एक्सपैरीमेंटल मैथड्स कि जिमें जे साइंस आप जो एक्सपैरीमेंट्स के लिए मैथड्स यूज करते हैं, जिमें ऑबजर्व करना, फैक्ट्स कट्ठे करने, जा कोई उन्होंने एक्सपैरीमेंट्स करना, वो अकॉर्डिंग आप डाटा कलैक्ट करते हैं। पैनल स्टडी टेक्नीक, जो तुम किसी पूरे समूह को लैके उन्हों तो इनफॉर्मेशन कलैक्ट करते हो, उन्होंने कहते हैं पैनल स्टडी टेक्नीक। अगे आ गया बेटे डाटा अनैलिसिस। इतों तक आप डाटा इकट्ठा कर चुके हैं, जिनी भी तुम इनफॉर्मेशन इकट्ठी करनी सी कर ली अपनी रिसर्च लई, पर इतों तक थोड़ी स्टडी रिसर्च है जी खत्म नहीं होंगी। मेन जो थोड़ा काम है बेटे वो विश्लेषण तो होंगे, सिर्फ डाटा कलैक्ट करना थोड़ी रिसर्च है जी कंप्लीट नहीं होंगी। जिमें अकॉर्डिंग टू पायनकेयर ने कहा, जिस तरह एक मकान पत्थर नाल बनता है उस तरह विज्ञान की उसारी तत्थां नाल होंगी है, पर केवल तत्थां दा एक संकलन उस तरह विज्ञान नहीं है जिवें कि पत्थरां दा एक ढेर मकान नहीं है। मतलब सिर्फ पत्थर कट्ठे करने आप कह नहीं ना सकते मकान बन गया, वो समिट्री करनी पैंदी है, देखना पैंदा कितने छोटा पत्थर लगूगा, कितने वड्डा पत्थर लगूगा, कि समिट्री च लगूगा। इस करके विज्ञान लई यह जरूरी है कि इकट्ठे किए गए तत्थां नूं व्यवस्थित करके उन्हां दा विश्लेषण अते व्याख्या की जाए ता जो विषय संबंधी सच्चे ज्ञान की प्राप्ति संभव होवे। अगे बटे प्री रिक्वेस्टिज फॉर डाटा अनैलिसिस, मतलब डाटा जा तत्थां दा विश्लेषण। तत्थां दा विश्लेषण आपां किवें करदे आ,
ਤੁਸੀਂ ਕੋਈ ਵੀ ਇਨਫੋਰਮੇਸ਼ਨ ਕਲੈਕਟ ਕਰ ਲਈ ਆਪਣੇ ਟੌਪਿਕ ਨੂੰ ਲੈ ਕੇ, ਉਸ ਤੋਂ ਬਾਅਦ ਉਹਦੇ ਤੇ ਵਿਸ਼ਲੇਸ਼ਣ ਕਰਨਾ, ਉਹਦੇ ਤੇ ਸੋਚਣਾ, ਉਹਦੇ ਤੇ ਧਿਆਨ ਕਰਨਾ, ਉਹਦੇ ਟੇਬਲਸ ਅਲੱਗ ਕਰਨੇ ਵੀ ਕਿਸੇ ਨੇ ਆਪਾਂ ਨੂੰ ਕਿਹੜੀ ਇਨਫੋਰਮੇਸ਼ਨ ਦਿੱਤੀ ਹੈ, ਕਿਸ ਇਨਸਾਨ ਨੇ ਕਿਹੜੀ ਇਨਫੋਰਮੇਸ਼ਨ ਦਿੱਤੀ ਹੈ। ਸਪੋਜ਼ ਤੁਸੀਂ ਕਿਸੇ ਪਿੰਡ ਤੇ, ਕਿਸ ਪਿੰਡ ਦੀਆਂ ਵਿਮੈਨ ਤੇ ਕੰਮ ਕਰ ਰਹੇ ਹੋ ਵੀ ਰੂਰਲ ਵਿਮੈਨ ਤੇ ਕੰਮ ਕਰ ਰਹੇ ਹੋ ਵੀ ਉਹਨਾਂ ਦਾ ਸਟੇਟਸ ਕਿਵੇਂ ਹੈ, ਸਟੇਟਸ ਆਫ ਰੂਰਲ ਵਿਮੈਨ ਹੈ ਤੁਹਾਡਾ ਟੌਪਿਕ, ਠੀਕ ਹੈ ਬੇਟੇ, ਉਹ ਤੁਹਾਨੂੰ ਦੱਸਣਗੀਆਂ। ਉਹਨਾਂ ਕੋਲੋਂ ਤੁਸੀਂ ਇਨਫੋਰਮੇਸ਼ਨ ਕਲੈਕਟ ਕਰੋਗੇ ਵੀ ਉਹਨਾਂ ਦੇ ਜਿਹੜੇ ਹਸਬੈਂਡ ਹੈ ਇੰਨੀ ਪੇ ਲੈ ਰਹੇ ਹੈ, ਜਾਂ ਉਹਨਾਂ ਦੇ ਬੱਚੇ ਐਵੇਂ ਦੇ ਸਕੂਲ ਚ ਪੜ੍ਹ ਰਹੇ ਹੈ, ਇਕਨੋਮਿਕ ਹੋਲਡ ਉਹਨਾਂ ਦਾ ਹੈ ਕਿ ਨਹੀਂ ਹੈ, ਇਹ ਸਾਰੇ ਤੁਸੀਂ ਇਨਫੋਰਮੇਸ਼ਨ ਇਕੱਠੀ ਕਰ ਲਈ। ਫਿਰ ਇਸ ਤੋਂ ਬਾਅਦ ਉਹ ਤੇ ਐਨਾਲਿਸਿਸ ਵੀ ਕਰੋਗੇ ਨਾ ਵੀ ਕਿੰਨੀਆਂ ਜਿਹੜੀਆਂ ਵਿਮੈਨ ਹੈ ਉਹਨਾਂ ਕੋਲ ਇਕਨੋਮਿਕ ਹੋਲਡ ਹੈ, ਕਿੰਨੀਆਂ ਵਿਮੈਨ ਹੈ ਜਿਹੜੀਆਂ ਸ਼ਾਪਿੰਗ ਲਈ ਜਾ ਰਹੀਆਂ, ਕਿੰਨੀਆਂ ਵਿਮੈਨ ਹੈ ਜਿਹੜੀਆਂ ਮੂਵੀਜ਼ ਲਈ ਜਾ ਰਹੀਆਂ। ਇਹ ਹੁੰਦਾ ਥੋੜਾ ਡਾਟਾ ਵਿਸ਼ਲੇਸ਼ਣ, ਠੀਕ ਹੈ। ਪਰ ਡਾਟਾ ਵਿਸ਼ਲੇਸ਼ਣ ਲਈ ਹੋਣਾ ਕੀ ਜ਼ਰੂਰੀ ਹੈ, ਪ੍ਰੀ ਰਿਕੁਐਸਟ ਹੀ ਮਤਲਬ ਹੁੰਦਾ, ਜਿਹੜੀਆਂ ਮੇਨ ਐਲੀਮੈਂਟਸ ਹੈ ਉਹਦੇ ਕਿਹੜੇ ਜ਼ਰੂਰੀ ਨੇ। ਸਭ ਤੋਂ ਪਹਿਲਾਂ ਆਪਣੇ ਕੋਲੇ ਸਕਿਲਡ ਰਿਸਰਚਰ, ਡਾਟਾ ਵਿਸ਼ਲੇਸ਼ਣ ਲਈ ਆਪਣੇ ਕੋਲੇ ਜਿਹੜਾ ਰਿਸਰਚਰ ਹੈ ਉਹ ਸਕਿਲਡ ਹੋਣਾ ਜ਼ਰੂਰੀ ਹੈ, ਜਿਹੜਾ ਆਪਣੇ ਪੂਰੇ ਤਰਕ ਦੇ ਆਧਾਰ ਤੇ ਉਸ ਡਾਟੇ ਦਾ ਵਿਸ਼ਲੇਸ਼ਣ ਕਰ ਸਕੇ। ਦੂਜਾ ਪੁਆਇੰਟ ਹੈ ਬੇਟੇ ਇਮੈਜੀਨੇਟਿਵ ਰਿਸਰਚਰ। ਇਮੈਜੀਨੇਟਿਵ ਰਿਸਰਚਰ ਮਤਲਬ ਜਿਹੜਾ ਹਾਈਪੋਥੀਸਿਸ ਸਹੀ ਢੰਗ ਨਾਲ ਫਾਰਮੂਲੇਟ ਕਰ ਸਕੇ, ਜਿਹੜਾ ਸੋਚ ਸਕੇ ਵੀ ਜਿਹੜਾ ਸਾਡੇ ਕੋਲੇ ਸਿੱਟਾ ਆਇਆ ਇਹਦਾ ਕੀ ਕਾਰਨ ਹੈ, ਜੋ ਅਸੀਂ ਕੰਕਲੂਡ ਕਰ ਰਹੇ ਹਾਂ ਉਹਦਾ ਕੀ ਕਾਰਨ ਹੈ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਵਿਮੈਨ ਦੇ ਸਟੇਟਸ ਤੇ ਆਪਾਂ ਕੰਮ ਕਰਨਾ, ਤਾਂ ਵਿਮੈਨ ਦੇ ਸਟੇਟਸ ਜੋ ਵੀ ਸਾਡੇ ਕੋਲੇ ਡਾਟੇ ਆ ਗਏ, ਇਹ ਰਿਸਰਚਰ ਦੇਖੂਗਾ ਵੀ ਜੇ ਵਿਮੈਨ ਦਾ ਸਟੇਟਸ ਉੱਚਾ ਚੱਕਿਆ ਗਿਆ ਤਾਂ ਉਹਦੇ ਕਾਰਨ ਕੀ ਹੈ, ਉਹਦੇ ਪਿੱਛੇ ਕੀ ਕਾਰਨ ਹੈ। ਜਿੰਨੀ ਦੇਰ ਰਿਸਰਚਰ ਇਮੈਜੀਨੇਟਿਵ ਨਹੀਂ ਹੁੰਦਾ, ਵੇਰੀਏਬਲਸ ਨੂੰ ਕੋਰਲੇਟ ਨਹੀਂ ਕਰ ਸਕਦਾ, ਉਨੀ ਦੇਰ ਉਹ ਆਪਣੇ ਡਾਟੇ ਨੂੰ ਵਿਸ਼ਲੇਸ਼ਣ ਨਹੀਂ ਕਰ ਸਕੂਗਾ। ਬਾਇਸਨੈਸ ਬੇਟੇ ਪੱਖਪਾਤ, ਜਿਹੜਾ ਰਿਸਰਚਰ ਹੈ ਆਪਣਾ ਉਹ ਪੱਖ ਨਾ ਕਰੇ। ਮੰਨ ਲਓ ਇੱਕ ਵਿਮੈਨ ਤੇ ਕੰਮ ਕਰ ਰਹੇ ਹਾਂ, ਮੈਂ ਜਿਵੇਂ ਵਿਮੈਨ ਤੇ ਕੰਮ ਕਰ ਰਹੀ ਹਾਂ, ਸਪੋਜ਼ ਮੈਂ ਖੁਦ ਇੱਕ ਲੇਡੀ ਹਾਂ, ਠੀਕ ਹੈ, ਤਾਂ ਮੈਂ ਕਈ ਵਿਮੈਨ, ਸਪੋਜ਼ ਮੈਂ ਕਿਸੇ ਵਿਮੈਨ ਨੂੰ ਪੁੱਛਦੀ ਹਾਂ ਵੀ ਤੁਹਾਡਾ ਇਕਨੋਮਿਕ ਹੋਲਡ ਹੈ ਕਿ ਨਹੀਂ ਹੈ, ਤਾਂ ਉਹ ਕਹਿਣਗੀਆਂ ਨਹੀਂ ਹੈ। ਮੈਂ ਕਿਵੇਂ ਉਹਨਾਂ ਨੂੰ ਪੁੱਛੂੰਗੀ ਵੀ ਤੁਸੀਂ ਏਟੀਐਮ ਆਪਰੇਟ ਕਰ ਰਹੇ ਹੋ, ਆਪਣੀ ਮਰਜ਼ੀ ਨਾਲ ਪੈਸਾ ਖਰਚ ਕਰ ਰਹੇ ਹੋ। ਕਈ ਤਾਂ ਵਿਮੈਨ ਹੁੰਦੀਆਂ, ਜਿਹੜੀ ਵਿਮੈਨ ਦੇਖੋ, ਜਿਹੜੀ ਵਿਮੈਨ ਕੋਈ ਸਟੱਡੀ ਕਰ ਰਹੀ ਹੈ, ਜੇ ਉਹ ਵਿਮੈਨ ਆਪ ਏਟੀਐਮ ਆਪਰੇਟ ਨਹੀਂ ਕਰ ਰਹੀ ਤਾਂ ਉਹ ਆਪਦੇ ਅਕੋਰਡਿੰਗ ਹੀ ਦੇਖੂਗੀ। ਹੋ ਸਕਦਾ ਨਾ ਵੀ ਜਿਹੜੀਆਂ ਵਿਮੈਨ ਹੈ, ਕਈ ਵਿਮੈਨ ਐਵੇਂ ਦੀਆਂ ਹੁੰਦੀਆਂ ਵੀ ਏਟੀਐਮ ਜਾਣ ਬੁੱਝ ਕੇ ਨਹੀਂ ਓਪਰੇਟ ਕਰਦੀਆਂ, ਵੀ ਅਸੀਂ ਬੋਝ ਨਹੀਂ ਲੈਣਾ ਕੋਈ ਵੀ, ਜਾਂ ਇਕਨੋਮਿਕ ਹੋਲਡ ਨਹੀਂ ਲੈਂਦੀਆਂ, ਉਹਨਾਂ ਨੂੰ ਆਏ ਵੀ ਇਹ ਇੱਕ ਐਕਸਟਰਾ ਰਿਸਪੋਂਸੀਬਿਲਟੀ ਹੈ, ਤਾਂ ਉਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਵਿਮੈਨ ਦਾ ਜਿਹੜਾ ਸਟੇਟਸ ਹੈ ਉਹ ਨੀਵਾਂ, ਉਹਨਾਂ ਦੇ ਇਕਨੋਮਿਕ ਹੋਲਡ ਨਹੀਂ ਹੈ। ਇਹਦੇ ਲਈ ਸਾਨੂੰ ਅਸੀਂ ਪੱਖ ਤੋਂ ਪਰੇ ਹੋਵਾਂਗੇ, ਮਤਲਬ ਜ਼ਰੂਰੀ ਨਹੀਂ ਹੈ ਵੀ ਜਿਹੜੀ ਜੋ ਸਟੱਡੀ ਕਰ ਰਿਹਾ ਉਹ ਆਪਦੀ ਸਿਚੁਏਸ਼ਨ ਨੂੰ ਉਹਨਾਂ ਦੀ ਸਿਚੁਏਸ਼ਨ ਨਾਲ ਕੰਪੇਅਰ ਕਰੇ, ਆਪਦੇ ਆਪ ਨੂੰ ਬਿਲਕੁਲ ਬਾਇਸਨੈਸ ਬਾਇਸ ਤੋਂ ਫ੍ਰੀ ਹੋ ਕੇ ਰਿਸਰਚ ਕਰ ਸਕਦਾ। ਹਾਂਜੀ ਬੇਟੇ, ਅੱਗੇ ਹੈ ਪ੍ਰੋਸੈਸ ਆਫ ਅਨੈਲਿਸਿਸ ਐਂਡ ਇੰਟਰਪ੍ਰੀਟੇਸ਼ਨ ਆਫ ਡਾਟਾ। ਡਾਟਾ ਦਾ ਵਿਸ਼ਲੇਸ਼ਣ ਕਿਵੇਂ ਹੁੰਦਾ, ਉਹਦੇ ਕੁਝ ਸਟੈਪਸ ਨੇ। ਸਭ ਤੋਂ ਪਹਿਲਾਂ ਸਟੈਪ ਹੈ ਬੇਟੇ ਐਡੀਟਿੰਗ ਐਂਡ ਵੇਇੰਗ ਦਾ ਡਾਟਾ, ਮਤਲਬ ਜਿੰਨੇ ਵੀ ਤੁਸੀਂ ਤੱਥ ਇਕੱਠੇ ਕਰ ਲਏ ਉਹਦੇ ਵਿੱਚ ਐਰਰਸ ਕੱਢਣੀਆਂ, ਮਤਲਬ ਵੇਇੰਗ ਦਾ ਡਾਟਾ ਦਾ ਮਤਲਬ ਹੈ ਮੁਲਾਂਕਣ ਕਰਨਾ, ਦੇਖਣਾ ਵੀ ਕਿਹੜਾ ਜਿਹੜਾ ਤੱਥ ਹੈ ਤੁਹਾਨੂੰ ਚਾਹੀਦਾ ਤੇ ਕਿਹੜਾ ਤੱਥ ਨਹੀਂ ਚਾਹੀਦਾ। ਜਿਹੜਾ ਤੱਥ ਨਹੀਂ ਚਾਹੀਦਾ ਉਹ ਆਪਾਂ ਤੱਥ ਨੂੰ ਵਿੱਚੋਂ ਕੱਢ ਦਿੰਦੇ ਹਾਂ ਜਾਂ ਇੱਕ ਸਾਈਡ ਤੇ ਰੱਖ ਲੈਂਦੇ ਹਾਂ, ਜਾਂ ਲੋੜ ਪੈਣ ਤੇ ਦੁਬਾਰਾ ਉਹਦਾ ਵਿਸ਼ਲੇਸ਼ਣ ਕਰਦੇ ਹਾਂ। ਪਰ ਇਹਦੇ ਵਿੱਚ ਉਹੀ ਬਾਇਸਨੈਸ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਰਿਸਰਚਰ ਹੈ ਉਹ ਪੱਖਪਾਤੀ ਨਹੀਂ ਹੋਣਾ ਚਾਹੀਦਾ। ਮੰਨ ਲਓ ਕੋਈ ਪੰਜਾਬ ਤੇ ਸਟੱਡੀ ਕਰ ਰਿਹਾ, ਹਨਾ, ਉਹਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਉਹ ਪੰਜਾਬੀ ਹੈ, ਫਿਰ ਉਹਦੇ ਅਕੋਰਡਿੰਗ ਉਹ ਵੀ ਫੀਲਿੰਗ ਲੈ ਕੇ ਰਿਸਰਚ ਨਹੀਂ ਕਰੂਗਾ ਉਹ। ਅੱਗੇ ਆ ਗਿਆ ਬੇਟੇ ਕਲਾਸੀਫਿਕੇਸ਼ਨ ਆਫ ਡਾਟਾ। ਇੱਥੋਂ ਤੱਕ ਤੁਸੀਂ ਸਾਰੇ ਜਿਹੜੇ ਤੱਥ ਹੈ ਉਹ ਇਕੱਠੇ ਕਰ ਚੁੱਕੇ ਹੋ, ਜਿਹੜੇ ਤੱਥ ਤੁਹਾਨੂੰ ਨਹੀਂ ਚਾਹੀਦੇ ਸੀ ਉਹ ਤੁਸੀਂ ਕੱਢ ਚੁੱਕੇ ਹੋ, ਪਰ ਇੱਥੇ ਤੱਥ ਬੱਚੇ ਸਾਰੇ ਹੌਚ ਪੌਚ ਹੁੰਦੇ ਆ। ਜਿਵੇਂ ਮੰਨ ਲਓ ਕਿਸੇ ਸਕੂਲ ਵਿੱਚ ਬੱਚੇ ਐਡਮਿਸ਼ਨ ਲੈਣ ਜਾਂਦੇ ਆ, ਬੜੇ ਬੱਚੇ ਨਵੇਂ ਐਡਮਿਸ਼ਨ ਲੈਣ ਗਏ, ਉਸ ਤੋਂ ਬਾਅਦ ਉਹ ਕਲਾਸੀਫਿਕੇਸ਼ਨ ਕਰਦੇ ਆ ਨਾ ਉਹਨਾਂ ਦੀ, ਕਿਵੇਂ ਕਰਦੇ ਵੀ ਛੇਵੀਂ ਵਾਲੇ ਬੱਚੇ ਛੇਵੀਂ 'ਚ ਭੇਜ ਦੇਣਗੇ, ਸੱਤਵੀਂ ਵਾਲੇ ਬੱਚੇ ਸੱਤਵੀਂ 'ਚ ਭੇਜ ਦੇਣਗੇ। ਉਵੇਂ ਹੀ ਤੱਥਾਂ ਨੂੰ, ਜਿਹੜੇ ਤੱਥ ਆਪਾਂ ਨੂੰ ਨਹੀਂ ਚਾਹੀਦੇ ਉਹ ਆਪਾਂ ਕੱਢਤੇ, ਫਿਰ ਇਹਨਾਂ ਨੂੰ ਕਲਾਸੀਫਿਕੇਸ਼ਨ ਕਰਨਾ, ਇਹਨਾਂ ਦਾ ਵਰਗੀਕਰਨ ਕਰ ਦੇਣਾ, ਇਹਨਾਂ ਨੂੰ ਭਾਗਾਂ ਵਿੱਚ ਵੰਡ ਦੇਣਾ। ਜਿਹੜੇ ਵੀ ਬਿਖਰੇ ਹੋਏ ਤੱਥ ਹੁੰਦੇ ਆ ਉਹਨਾਂ ਨੂੰ ਇਕੱਠਾ ਕਰਨਾ, ਮਤਲਬ ਤੱਥ ਤੁਸੀਂ, ਤੁਹਾਡੇ ਤੱਥ ਕਿਵੇਂ ਹੁੰਦੇ ਆ, ਤੁਸੀਂ
ਕਿਸੇ ਨੋਟਬੁੱਕ ਤੇ ਜਾਂ ਕਿਸੇ ਕਾਪੀ ਤੇ ਤੱਥ ਇਕੱਠੇ ਕਰਦੇ ਹੋ ਨਾ, ਤੇ ਇੱਥੇ ਆ ਕੇ ਤੁਸੀਂ ਆਪਣੇ ਤੱਥ ਦਾ ਵਰਗੀਕਰਨ ਕਰਦੇ ਹੋ, ਤੱਥ ਅਲੱਗ ਅਲੱਗ ਕਰਦੇ ਹੋ ਪੇ ਦੇ ਅਕੋਰਡਿੰਗ। ਜਿਵੇਂ ਮੰਨ ਲਓ ਕਿਸੇ ਵਿਮੈਨ ਤੇ ਕੰਮ, ਵਿਮੈਨ ਤੇ ਤੁਸੀਂ ਔਰਤਾਂ ਦੇ ਕੰਮ ਕਰ ਰਹੇ ਹੋ, ਹੁਣ ਉਹਨਾਂ ਦੀ ਪੇ ਪੁੱਛ ਰਹੇ ਹੋ, ਤਾਂ ਉਹ ਪੇ ਕਿਸੇ ਦੀ ਪੇ ਕਿਤੇ ਲਿਖੀ ਹੋਊਗੀ, ਕਿਸੇ ਦੀ ਪੇ ਕਿਤੇ ਲਿਖੀ ਹੋਊਗੀ। ਉਹਨਾਂ ਦੀ ਪੇ ਇੱਕ ਸਾਰ ਵਿੱਚ ਕਰਨੀ, ਇਕੱਠੀ ਕਰਨੀ ਵੀ ਇੰਨੀਆਂ ਔਰਤਾਂ ਇੰਨੀ ਪੇ ਲੈ ਰਹੀਆਂ, ਇੰਨੀਆਂ ਔਰਤਾਂ ਇੰਨਾ ਕਮਾ ਰਹੀਆਂ, ਐਵੇਂ ਉਹਨਾਂ ਦਾ ਵਰਗੀਕਰਨ ਕੀਤਾ ਜਾਂਦਾ। ਨੈਕਸਟ ਆ ਗਿਆ ਬੇਟੇ ਕੋਡੀਫਿਕੇਸ਼ਨ ਆਫ ਡਾਟਾ। ਹੁਣ ਕਈ ਤੱਥ ਹੈ ਜਿਹੜੇ, ਜਿਵੇਂ ਤੁਸੀਂ ਉਹਨਾਂ ਨੂੰ ਕੁਐਸਚਨੇਅਰ ਭੇਜਿਆ ਜਾਂ ਇੰਟਰਵਿਊ ਸ਼ਡਿਊਲ ਹੈ ਆਪ ਭਰ ਰਹੇ ਹੋ, ਤਾਂ ਉਹਦੇ ਵਿੱਚ ਬੜੇ ਆਂਸਰ ਲੌਂਗ ਵੀ ਦਿੰਦੇ ਆ ਉਹ। ਕਈ ਤਾਂ ਵਨ ਆਂਸਰ ਕੁਐਸਚਨ ਹੁੰਦੇ ਆ, ਕਈ ਓਪਨ ਐਂਡਡ ਕੁਐਸਚਨ ਹੁੰਦੇ ਆ ਜਿਹਦੇ ਵਿੱਚ ਉਹ ਲੌਂਗ ਆਂਸਰ ਦਿੰਦੇ ਆ, ਤਾਂ ਲੌਂਗ ਆਂਸਰ ਨੂੰ ਤੁਸੀਂ ਐਜ਼ ਇਟ ਇਜ਼ ਨਹੀਂ ਰੱਖ ਸਕਦੇ, ਉਹਨੂੰ ਕੋਡ ਦੇ ਦਿੰਦੇ ਹੋ। ਜਿਵੇਂ ਮੰਨ ਲਓ ਕਿਸੇ ਲੌਂਗ ਆਂਸਰ ਨੂੰ ਤੁਸੀਂ ਏ ਕੋਡ ਦੇਤਾ, ਤਾਂ ਆਪਣੇ ਕੰਪਿਊਟਰ ਤੇ ਜਾਂ ਲੈਪਟਾਪ ਤੇ ਏ ਪ੍ਰੈਸ ਕਰੋਗੇ, ਤਾਂ ਉਹ ਐਜ਼ ਇਟ ਇਜ਼ ਜਿਹੜਾ ਉਹਦਾ ਆਂਸਰ ਹੈ ਜਿਹੜਾ ਰਿਸਪੋਂਡੈਂਟ ਦਾ ਤੁਹਾਡੇ ਸਾਹਮਣੇ ਆ ਜਾਊਗਾ। ਅੱਗੇ ਆ ਗਿਆ ਬੇਟੇ ਟੈਬੂਲੇਸ਼ਨ ਆਫ ਡਾਟਾ। ਟੈਬੂਲੇਸ਼ਨ ਆਫ ਡਾਟਾ ਚ ਕੀ ਹੁੰਦਾ, ਉਹਨਾਂ ਦੇ ਟੇਬਲਸ ਬਣਾਉਣੇ। ਮੰਨ ਲਓ ਤੁਸੀਂ ਕਿਸੇ ਪਿੰਡ ਵਿੱਚ ਗਏ, ਉੱਥੇ ਔਰਤਾਂ ਨੂੰ ਇਹ ਪੁੱਛ ਰਹੇ ਹੋ ਵੀ ਜਿਹੜੇ ਤੁਹਾਡੀਆਂ ਤੁਹਾਡੇ ਬੱਚੇ ਆ ਉਹ ਪ੍ਰਾਈਵੇਟ ਸਕੂਲ ਚ ਪੜ੍ਹ ਰਹੇ ਆ ਕਿ ਸਰਕਾਰੀ ਸਕੂਲ ਚ ਪੜ੍ਹ ਰਹੇ ਆ। ਤੁਸੀਂ 100 ਔਰਤਾਂ ਦੇ ਕੰਮ ਕਰ ਰਹੇ ਹੋ, ਆਪਣੀ ਇੱਕ ਡਾਇਰੀ ਤੇ 100 ਔਰਤਾਂ ਬਾਰੇ ਲਿਖ ਰਿਹਾ ਵੀ ਆਹ ਵਾਲੀ ਔਰਤ ਦਾ ਬੱਚਾ ਸਰਕਾਰੀ ਜਾ ਰਿਹਾ, ਆਹ ਵਾਲੀ ਦਾ ਪ੍ਰਾਈਵੇਟ ਚ ਜਾ ਰਿਹਾ। ਉਹਨਾਂ ਨੂੰ ਬਾਅਦ ਚ ਟੇਬਲ ਚ ਬਣਾਉਣਾ ਵੀ ਇੰਨੀਆਂ ਔਰਤਾਂ, 29 ਔਰਤਾਂ ਦੇ ਬੱਚੇ ਆ ਜਿਹੜੇ ਪ੍ਰਾਈਵੇਟ ਸਕੂਲ ਚ ਜਾ ਰਹੇ ਆ, ਅੱਗੋਂ ਇੰਨੀਆਂ ਔਰਤਾਂ ਦੇ ਬੱਚੇ, 30 ਔਰਤਾਂ ਦੇ ਬੱਚੇ ਸਰਕਾਰੀ ਸਕੂਲ ਚ ਜਾ ਰਹੇ ਆ। ਐਵੇਂ ਇਹਨਾਂ ਨੂੰ ਟੇਬਲ ਫਾਰਮ ਚ ਲੈ ਕੇ ਆਉਣਾ। ਜੇ ਤੁਸੀਂ ਟੇਬਲ ਨਹੀਂ ਬਣਾਓਗੇ ਤਾਂ ਤੁਸੀਂ ਕਦੀ ਵੀ ਡਾਟਾ ਦਾ ਵਿਸ਼ਲੇਸ਼ਣ ਨਹੀਂ ਕਰ ਸਕੋਗੇ ਜਾਂ ਜਿਹੜੇ ਸਿੱਟੇ ਤੇ ਪਹੁੰਚਣਾ ਨਹੀਂ ਪਹੁੰਚ ਸਕੋਗੇ। ਅੱਗੇ ਆ ਗਿਆ ਬੇਟੇ ਇੰਟਰਪ੍ਰੀਟੇਸ਼ਨ ਆਫ ਡਾਟਾ। ਜਦੋਂ ਤੁਸੀਂ ਟੇਬਲਸ ਬਣਾ ਲਏ ਡਾਟੇ ਦਾ, ਉੱਥੇ ਤੁਸੀਂ ਉਹਨਾਂ ਨੂੰ ਇੰਟਰਪ੍ਰੀਟੇਸ਼ਨ ਮਤਲਬ ਉਹਨਾਂ ਉਹਨਾਂ ਬਾਰੇ ਕਿਵੇਂ ਇੰਟਰਪ੍ਰੈਟ ਕਰੋਗੇ, ਉਹਨਾਂ ਬਾਰੇ ਕਿਵੇਂ ਦੱਸੋਗੇ, ਤਾਂ ਉੱਥੇ ਤੁਸੀਂ ਦੱਸੋਗੇ ਜੇ ਔਰਤਾਂ ਦੀ ਸਟੱਡੀ ਦੀ ਗੱਲ ਆਪਾਂ ਕਰ ਰਹੇ ਹਾਂ ਤਾਂ ਔਰਤਾਂ ਦੀ ਸਟੱਡੀ ਵਿੱਚ ਕੀ ਦੱਸੋਗੇ ਵੀ ਜਿਹੜੀਆਂ ਇੰਨੀਆਂ ਔਰਤਾਂ ਉਹਨਾਂ ਕੋਲ ਇਕਨੋਮਿਕ ਹੋਲਡ ਹੈ, ਇੰਨੀਆਂ ਔਰਤਾਂ ਤੇ ਡੋਮੈਸਟਿਕ ਵਾਇਲੈਂਸ ਹੋ ਰਹੀ ਹੈ ਜਾਂ ਇੰਨੀਆਂ ਔਰਤਾਂ ਤੇ ਨਹੀਂ ਹੋ ਰਹੀ, ਇੰਨੀਆਂ ਔਰਤਾਂ ਆਪਣਾ ਆਪਣੀ ਮਰਜ਼ੀ ਨਾਲ ਆਪਣਾ ਪੈਸਾ ਖਰਚ ਕਰ ਚੁੱਕੀਆਂ, ਤਾਂ ਇਹ ਸਾਰੀਆਂ ਗੱਲਾਂ ਤੁਸੀਂ ਇੰਟਰਪ੍ਰੀਟੇਸ਼ਨ ਆਫ ਡਾਟਾ ਚ ਕਰੋਗੇ ਵੀ ਇੰਨੀਆਂ ਜਿਹੜੀ ਮੈਜੋਰਟੀ ਹੈ ਔਰਤਾਂ ਦੀ ਉਹ ਇਕਨੋਮਿਕ ਹੋਲਡ ਹੈ ਜਾਂ ਘੱਟ ਹੈ, ਜਿਹੜੀਆਂ ਔਰਤਾਂ ਉਹਨਾਂ ਕੋਲ ਇਕਨੋਮਿਕ ਹੋਲਡ ਹੈ। ਇੰਟਰਪ੍ਰੀਟੇਸ਼ਨ ਆਫ ਡਾਟਾ ਵਿੱਚ ਹੀ ਤੁਹਾਡੇ ਜਿਹੜੇ ਸਿੱਟੇ ਆ ਉਹ ਸਾਰੇ ਨਿਕਲਣਗੇ, ਠੀਕ ਹੈ ਜੀ। ਅੱਗੇ ਆ ਗਿਆ ਆਪਣਾ ਜਨਰਲਾਈਜੇਸ਼ਨ। ਜਦੋਂ ਤੁਹਾਡੇ ਤੱਥਾਂ ਦਾ ਤੁਸੀਂ ਇੰਟਰਪ੍ਰੀਟੇਸ਼ਨ ਕਰ ਦੋਗੇ, ਤੱਥਾਂ ਬਾਰੇ ਦੱਸ ਦੋਗੇ ਵੀ ਤੁਹਾਡੇ ਤੱਥਾਂ ਦੇ ਅਕੋਰਡਿੰਗ ਤੁਹਾਡੇ ਆਹ ਸਿੱਟੇ ਨਿਕਲੇ ਆ, ਉਸ ਤੋਂ ਬਾਅਦ ਤੁਸੀਂ ਉਹਨੂੰ ਜਨਰਲਾਈਜ਼ ਕਰੋਗੇ, ਮਤਲਬ ਉਹਦਾ ਸਧਾਰਨੀਕਰਨ ਕਰੋਗੇ। ਸਧਾਰਨੀਕਰਨ ਕਰਨ ਦਾ ਮਤਲਬ ਹੁੰਦਾ ਬੇਟੇ ਕੰਕਲੂਡ ਕਰਨਾ, ਉਹਨੂੰ ਉਹਦਾ ਕੰਕਲੂਜਨ ਕੱਢਣਾ ਵੀ ਤੁਹਾਡੀ ਸਟੱਡੀ ਤੋਂ ਤੁਸੀਂ ਕੀ ਕੰਕਲੂਡ ਕਰ ਰਹੇ ਹੋ, ਠੀਕ ਹੈ। ਉਹ ਦੋ ਢੰਗਾਂ ਨਾਲ ਤੁਸੀਂ ਕੰਕਲੂਡ ਕਰ ਸਕਦੇ ਹੋ। ਕਈ ਵਾਰੀ ਕੋਈ ਥਿਊਰੀ ਬਣਾਉਣ ਲਈ ਰਿਸਰਚ ਕਰਦਾ ਤਾਂ ਉਹ ਕਿਸੇ ਵੀ ਕਨਸੈਪਟ ਦਾ ਕਨਸੈਪਟ ਨੂੰ ਫਾਰਮੂਲੇਟ ਕਰ ਦੂਗਾ, ਜਾਂ ਕਈ ਜਿਵੇਂ ਮੰਨ ਲਓ ਕੋਈ ਡੋਮੈਸਟਿਕ ਵਾਇਲੈਂਸ ਤੇ ਕੰਮ ਕਰ ਰਿਹਾ ਜਾਂ ਦਾਜ ਦੀ ਸਮੱਸਿਆ ਤੇ ਕੰਮ ਕਰ ਰਿਹਾ, ਐਂਡ ਵਿੱਚ ਉਹਨੂੰ ਪਤਾ ਲੱਗ ਜੂਗਾ ਵੀ ਇਸ ਏਰੀਏ ਵਿੱਚ ਜਾਂ ਜਿਹੜੀ ਦਾਜ ਦੀ ਸਮੱਸਿਆ ਆ ਰਹੀ ਹੈ ਉਹਦੇ ਕਾਰਨ ਕੀ ਹੈ, ਉਸ ਦੇ ਆਧਾਰ ਤੇ ਜਿਹੜੇ ਸੋਸ਼ਲ ਰੂਲਸ ਹੈ ਉਹ ਫਾਰਮੂਲੇਟ ਹੋ ਸਕਦੇ ਹੈ, ਠੀਕ ਹੈ ਜੀ। ਇਹ ਸੀ ਬੇਟੇ ਆਪਣਾ ਡਾਟਾ ਅਨਾਲਿਸਿਸ। ਥੈਂਕਸ ਫਾਰ ਵਾਚਿੰਗ।